पंजाब सरकार दे वल्लों अपना रिपोर्ट कार्ड पेश किया जा रहा है। सरकार नू एक साल हो गया है। साढ़े नाल फिरोजपुर देहाती विधायक रजनीश दहिया मौजूद हैगे ने, तां उन्हां ने अपना रिपोर्ट कार्ड पेश किया है। तो रिपोर्ट कार्ड तुसीं देख सकते हैगे हो, 17 चीजां जिहड़ियां ने ओह गिणाईआं हैगीआं कि मैं हल्के दे विच आह विकास कीते आ। ਤਾਂ ਸਰਕਾਰ ਦਾ ਕਹਿਣਾ ਕਿ ਅਸੀਂ ਕੰਮ ਕਰ ਰਹੇ ਹੈਗੇ ਆ। ਤਾਂ ਸਾਡੇ ਨਾਲ ਦਿਹਾਤੀ ਵਿਧਾਇਕ ਰਜਨੀਸ਼ ਦਹੀਆ ਮੌਜੂਦ ਨੇ, ਇਹਨਾਂ ਕੋਲ ਜਾਣ ਲੈਂਦੇ ਹੈਗੇ ਆ। ਸਰ ਤੁਸੀਂ 17 ਕੰਮ ਗਿਣਾ ਦਿੱਤੇ ਕਿ ਮੈਂ 17 ਕੰਮ ਇੱਕ ਸਾਲ ਦੇ ਵਿੱਚ ਕੀਤੇ ਆ। ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਜਨਤਾ ਦਾ, ਜਿਨ੍ਹਾਂ ਨੇ ਮਾਨ ਸਾਹਿਬ ਦੇ ਵਿੱਚ ਵਿਸ਼ਵਾਸ ਰੱਖੇ, ਮਾਨ ਸਾਹਿਬ ਨੂੰ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ, ਆਮ ਆਦਮੀ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ। ਮਾਨ ਸਾਹਿਬ ਬਤੌਰ ਮੁੱਖ ਮੰਤਰੀ ਪੰਜਾਬ ਦੇ ਵਿੱਚ ਵਿਚਰਦੇ ਹੋਏ ਸੇਵਾ ਕਰਦੇ, ਉਹਨਾਂ ਨੂੰ ਇੱਕ ਸਾਲ ਹੋ ਗਿਆ। ਹਲਕਾ ਫਿਰੋਜ਼ਪੁਰ ਦਿਹਾਤੀ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਸਾਲ ਪਹਿਲਾਂ ਜਿਹੜਾ ਮੌਕਾ ਦਿੱਤਾ ਸੀ, ਉਹਨਾਂ ਦੇ ਦਿੱਤੇ ਹੋਏ ਮੌਕਾ ਦੇ ਸਦਕਾ ਅੱਜ ਇੱਕ ਸਾਲ ਪੂਰਾ ਹੋਇਆ। ਔਰ ਇਹਨਾਂ ਇੱਕ ਸਾਲਾਂ ਦੇ ਵਿੱਚ ਮੈਂ ਕੀ ਕੀਤਾ? ਮੈਂ ਲੋਕਾਂ ਲਈ, ਪੰਜਾਬ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਡਿਵੈਲਪਮੈਂਟ ਲਈ ਜੋ ਕੀਤਾ, ਮੇਰਾ ਇਹ ਫਰਜ਼ ਬਣਦਾ ਹੈ ਕਿ ਮੈਂ ਆਪਣਾ ਰਿਪੋਰਟ ਕਾਰਡ ਜਨਤਾ ਤੱਕ ਲੈ ਕੇ ਜਾਵਾਂ। ਸ਼ਾਇਦ ਤੁਸੀਂ ਪੰਜਾਬ ਦੇ ਪਹਿਲੇ ਵਿਧਾਇਕ ਹੋਵੋਗੇ ਜਿਨ੍ਹਾਂ ਨੇ ਆਪਣਾ ਰਿਪੋਰਟ ਕਾਰਡ ਜਿਹੜਾ ਉਹ ਪੇਸ਼ ਕੀਤਾ। ਮੈਨੂੰ ਇਹ ਤਾਂ ਨਹੀਂ ਪਤਾ ਕਿ ਮੈਂ ਪਹਿਲਾਂ ਜਾਂ ਦੂਜਿਆਂ ਜਾਂ ਤੀਜਿਆਂ, ਨੰਬਰ ਮਾਇਨੇ ਨਹੀਂ ਰੱਖਦੇ। ਮਾਇਨੇ ਇਹ ਰੱਖਦਾ ਕਿ ਜੇ ਤੁਸੀਂ ਕੁਝ ਕੀਤਾ ਹਲਕੇ ਲਈ ਤਾਂ ਤੁਸੀਂ ਉਹਦੀ ਜਾਣਕਾਰੀ ਜਾਂ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣੀ। ਜੇ ਸਰ ਇੱਕ ਸਾਲ ਹੋ ਗਿਆ ਸਰਕਾਰ ਨੂੰ ਬਣੇ ਹੋਏ, ਕਾਫੀ ਵਾਅਦੇ ਕੀਤੇ ਹੈਗੇ ਸੀਗੇ ਕਿ ਅਸੀਂ ਗਰੰਟੀਆਂ ਵੀ ਤੁਸੀਂ ਕਾਫੀ ਦਿੱਤੀਆਂ ਸੀਗੀਆਂ, ਪਰ ਹਲੇ ਵੀ ਕਈ ਗਰੰਟੀਆਂ ਔਰ ਵਾਅਦੇ ਹਲੇ ਅਧੂਰੇ ਹੈਗੇ ਨੇ। ਜਨਤਾ ਪੁੱਛਦੀ ਹੈ ਕਿ ਉਹ ਕਦੋਂ ਪੂਰੇ ਹੋਣਗੇ। ਦੇਖੋ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਇਲੈਕਸ਼ਨ ਤੋਂ ਪਹਿਲਾਂ ਮਾਨਯੋਗ ਮਾਨ ਸਾਹਿਬ ਜਦੋਂ ਅਸੀਂ ਰੈਲੀਆਂ 'ਚ ਹੁੰਦੇ ਸੀ ਅਤੇ ਲੋਕਾਂ ਨਾਲ ਗੱਲ ਕਰਦੇ ਸੀ ਕਿ ਜਿਹੜਾ ਇਲੈਕਸ਼ਨ ਮੈਨੀਫੈਸਟੋ ਹੈ ਇਹ ਐਫੀਡੇਵਿਟ ਹੋਣਾ ਚਾਹੀਦਾ। ਜੇ ਐਫੀਡੇਵਿਟ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਨੇ ਉਹਦੇ ਮੁਤਾਬਕ ਲੋਕਾਂ ਨੂੰ ਸਹੂਲਤ ਨਾ ਦਿੱਤੇ ਤਾਂ ਉਹਨਾਂ ਦੇ ਤਹਿਤ ਕ੍ਰਿਮੀਨਲ ਲਾਇਬਿਲਟੀ ਫਿਕਸ ਹੋਣੀ ਚਾਹੀਦੀ ਹੈ। ਮਾਨ ਸਾਹਿਬ ਨੂੰ ਇਹ ਗੱਲ ਪਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਤਾ, ਅਸੀਂ ਜੋ ਗੱਲਾਂ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਕੀਤੀਆਂ ਨੇ ਉਹ ਲੋਕਾਂ ਨੂੰ ਉਹਦੇ ਮੁਤਾਬਕ ਜਿਹੜੀਆਂ ਸਹੂਲਤਾਂ ਨੇ ਅਸੀਂ ਜ਼ਰੂਰ ਦੇਵਾਂਗੇ। 2027 ਦੇ ਇਲੈਕਸ਼ਨ ਦੇ ਵਿੱਚ ਜਦੋਂ ਅਸੀਂ ਜਾਵਾਂਗੇ ਤਾਂ ਪੰਜਾਬ ਦੀ ਜਨਤਾ ਇਹ ਖੁਦ ਮਹਿਸੂਸ ਕਰੇਗੀ ਕਿ ਜੋ ਵਾਅਦੇ ਜੋ ਗਰੰਟੀਆਂ ਅਸੀਂ ਉਹਨਾਂ ਨਾਲ ਕੀਤੀ ਸੀ ਉਹ ਪੂਰੀਆਂ ਹੋਈਆਂ ਨੇ। ਔਰ ਲੋਕਾਂ ਦੇ ਵਿੱਚ ਜਦੋਂ ਜਾਵਾਂਗੇ ਤਾਂ ਲੋਕਾਂ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਾਂਗੇ। ਸਰ ਨਸ਼ੇ ਦੀ ਗੱਲ ਕਰ ਲਈਏ ਜਾਂ ਮਹਿਲਾਵਾਂ ਨੂੰ ਪੈਸੇ ਦੇਣ ਦੀ ਜਿਹੜੀ 1,000 ਰੁਪਏ ਦੀ ਗੱਲ ਕੀਤੀ ਗਈ ਸੀਗੀ ਉਸ ਦੀ ਗੱਲ ਕਰ ਲਈਏ, ਉਹ ਵੀ ਹਲੇ ਚੀਜ਼ਾਂ ਹੈਗੀਆਂ ਨੇ, ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਸਮਾਂ ਲੱਗੇਗਾ ਉਸ ਨੂੰ ਪੂਰਾ ਉਸ ਗਰੰਟੀ ਨੂੰ ਪੂਰਾ ਕਰਨ ਲੱਗੇ? ਦੇਖੋ, ਮਹਿਲਾਵਾਂ ਨੂੰ ਜਿਹੜੀ 1,000 ਰੁਪਈਆ ਅਸੀਂ ਦੇਣ ਦੀ ਜਿਹੜੀ ਗੱਲ ਕੀਤੀ ਸੀ ਉਹ ਗਰੰਟੀ 1,000 ਰੁਪਈਏ ਦੀ ਤਰ੍ਹਾਂ 1,000% ਕੰਪਲੀਟ ਹੋਵੇਗੀ। ਹਾਂ, ਕਦੋਂ ਹੋਏਗੀ ਇਹਦੇ 'ਚ ਸਮਾਂ ਲੱਗ ਰਿਹਾ, ਕਿਉਂਕਿ ਸਰਕਾਰ ਸੋਰਸਿਸ ਜਨਰੇਟ ਕਰ ਰਹੀ ਹੈ, ਪੰਜਾਬ ਦੀ ਆਮਦਨ ਨੂੰ ਕਿੱਦਾਂ ਵਧਾਇਆ ਜਾਵੇ ਇਹਦੇ 'ਤੇ ਕੰਮ ਕਰ ਰਹੀ ਹੈ। ਔਰ ਮਾਨਯੋਗ ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਔਰ ਸਮੁੱਚੀ ਕੈਬਨਿਟ, ਅਸੀਂ ਇਸ ਚੀਜ਼ ਦੇ ਉੱਤੇ ਡੂੰਘਾਈ ਨਾਲ ਵਿਚਾਰ ਕਰੇ ਕਿ ਇਹ ਜਿਹੜੀ ਮਹਿਲਾਵਾਂ ਦੀ ਜਿਹੜੀ ਡਿਮਾਂਡ ਹੈਗੀ ਇਹਨੂੰ ਕਦੋਂ ਪੂਰਾ ਕਰਨਾ। ਇਹ ਪੂਰੀ ਹੋਵੇਗੀ ਕਿਉਂਕਿ ਅਸੀਂ ਕਦੇ ਵੀ ਕੋਈ ਵੀ ਇੱਦਾਂ ਦੀ ਗੱਲ ਨਹੀਂ ਕਰਾਂਗੇ ਕਿ ਪੰਜਾਬ ਦੀ ਜਨਤਾ ਨੂੰ ਇਹ ਲੱਗੇ ਕਿ ਅਸੀਂ ਉਹਨਾਂ ਨਾਲ ਧੋਖਾ ਕੀਤਾ। ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਇਸ ਟਾਈਮ ਬਣੀ ਹੋਈ ਹੈ ਕ੍ਰਾਈਮ ਦੀ, ਕਿ ਕ੍ਰਾਈਮ ਰੇਟ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈਗਾ, ਕਿ ਕ੍ਰਾਈਮ ਵੱਧ ਰਿਹਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੈਗੇ ਹੋ? ਤੁਸੀਂ ਕਹਿ ਰਹੇ ਹੋ ਕਿ 1 ਸਾਲ ਦੇ ਵਿੱਚ ਕਾਫੀ ਕੰਮ ਹੋਇਆ, ਤੁਸੀਂ ਆਪਦੇ ਹਲਕੇ ਦੇ ਵਿੱਚ ਵੀ ਕਾਫੀ ਕੰਮ ਕੀਤਾ। ਦੇਖੋ, ਕ੍ਰਾਈਮ ਜਿਹੜਾ ਹੈਗਾ ਜਿਹੜੇ ਕਰ ਰਹੇ ਨੇ ਇਹ ਸਾਡੀ ਸਰਕਾਰ ਦੇ ਵਿੱਚ ਨਹੀਂ ਆਏ, ਇਹ ਸਭ ਨੂੰ ਪਤਾ। ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬਹੁਤ ਹੀ ਸ਼ਿੱਦਤ ਨਾਲ ਔਰ ਬੜੀ ਹੀ ਗੰਭੀਰਤਾ ਨਾਲ ਕੰਮ ਕਰ ਰਹੇ ਨੇ, ਔਰ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦੇ ਵਿੱਚ ਅਸੀਂ ਕਾਫੀ ਹੱਦ ਤੱਕ ਕਾਮਯਾਬ ਹੈ। ਮੈਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਜਿਹੜੇ ਮੇਰੇ ਵੀਰ ਜਾਂ ਜਿਹੜੇ ਮੇਰੇ ਜਿਹੜੇ ਕੁਝ ਲੋਕ ਨੇ ਜਿਹੜੇ ਭਟਕੇ ਹੋਏ ਨੇ, ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਉਹ ਪਰਮਾਤਮਾ ਦਾ ਵਾਸਤਾ ਆਪਦੇ ਬੱਚਿਆਂ ਦਾ, ਆਪਦੇ ਪਰਿਵਾਰ ਵੱਲ ਵੇਖਦੇ ਹੋਏ ਆਪਦੀ ਨਿੱਜ ਲਾਈਫ ਦੇ ਵਿੱਚ ਵਾਪਸ ਆਉਣ ਔਰ ਪੰਜਾਬ ਦੇ ਅਮਨ ਚੈਨ ਨੂੰ ਬਹਾਲ ਕਰਨ ਦੇ ਵਿੱਚ ਪੰਜਾਬ ਸਰਕਾਰ ਦਾ ਸਾਥ ਦੇਣ। ਔਰ ਜੇਕਰ ਉਹ ਕੋਈ ਵੀ ਹੈ ਪੰਜਾਬ ਦੇ ਅਮਨ ਚੈਨ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਅੰਜਾਮ ਭੁਗਤਣੇ ਪੈਣਗੇ। ਤਾਂ ਬਿਲਕੁਲ, ਇਹ ਸਨ ਫਿਰੋਜ਼ਪੁਰ ਦਿਹਾਤੀ ਵਿਧਾਇਕ ਰਜਨੀਸ਼ ਦਹੀਆ, ਜਿਨ੍ਹਾਂ ਨੇ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਹੈਗਾ ਕਿ ਮੈਂ 1 ਸਾਲ ਦੇ ਵਿੱਚ 17 ਕੰਮ ਕੀਤੇ ਹੈਗੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹਲਕੇ ਦਾ ਹੋਰ ਵਿਕਾਸ ਕਰਾਂਗੇ। ਔਰ ਇੱਥੋਂ ਤੱਕ ਉਹਨਾਂ ਨੇ ਗੱਲ ਕਹੀ ਹੈਗੀ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਗਰੰਟੀਆਂ ਸੀ ਕਹੀਆਂ ਹੈਗੀਆਂ ਸੀਗੀਆਂ ਉਹ ਵੀ ਭਗਵੰਤ ਮਾਨ ਦੀ ਸਰਕਾਰ ਪੂਰੀਆਂ ਕਰੇਗੀ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ ਫਿਰੋਜ਼।